ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ ਅਤੇ ਅੱਜ ਸਾਡੇ ਖਾਸ ਮਹਿਮਾਨ ਹਨ ਕੈਨੇਡਾ ਦੇ ਮਿਨਿਸਟਰ ਆਫ ਇਨੋਵੇਸ਼ਨ, ਸਾਇੰਸ ਐਂਡ ਇਕੋਨੋਮਿਕ ਡਿਵੈਲਪਮੈਂਟ ਆਨਰੇਬਲ ਨਵਦੀਪ ਬੈਂਸ। ਸਤਿ ਸ਼੍ਰੀ ਅਕਾਲ ਮਿਨਿਸਟਰ ਬੈਂਸ, ਵੈਰੀ ਵਾਰਮ ਵੈਲਕਮ ਟੂ ਆਰ ਸ਼ੋ ਵਾਂਸ ਅਗੇਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਐਂਡ ਥੈਂਕ ਯੂ ਵੈਰੀ ਮਚ ਫॉर ਹੈਵਿੰਗ ਮੀ ਔਨ। ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਰੀਸੈਂਟਲੀ ਮਿਨਿਸਟਰ ਬੈਂਸ ਨੇ ਵਾਇਰਲੈਸ ਸਰਵਿਸਿਜ਼ ਲਈ ਹੋਰ ਅਫੋਰਡੇਬਲ ਆਪਸ਼ਨਸ ਇੰਟਰੋਡਿਊਸ ਕੀਤੀਆਂ ਹਨ, ਜਿਸ ਨਾਲ ਟੈਲੀਕਾਮ ਸਰਵਿਸਿਜ਼ ਦੀ ਜਿਹੜੀ ਪ੍ਰਾਈਸਿੰਗ ਹਨ ਉਹ ਘਟਣਗੇ ਤੇ ਨਾਲ ਹੀ ਜਿਹੜਾ ਕੰਪੀਟੀਸ਼ਨ ਹੈਗਾ ਉਹ ਵੀ ਵਧੇਗਾ। ਮਿਨਿਸਟਰ ਬੈਂਸ, ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਵਾਟ ਐਗਜ਼ੈਕਟਲੀ ਇਜ਼ ਦ ਪਲਾਨ। ਸੋ ਅਸੀਂ 2019 ਦੇ ਇਲੈਕਸ਼ਨ ਦੇ ਦੌਰਾਨ ਦੇ ਵਿੱਚ ਇਹ ਵਾਅਦਾ ਕੀਤਾ ਸੀਗਾ ਵੋਟਰਸ ਦੇ ਨਾਲ, ਕੈਨੇਡੀਅਨਸ ਦੇ ਨਾਲ, ਕਿ ਅਸੀਂ ਜਿਹੜੇ ਅਫੋਰਡੇਬਿਲਿਟੀ ਏਜੰਡਾ ਆ, ਜਦੋਂ ਅਸੀਂ ਦੇਖਦੇ ਹਾਂ ਲੋਕਾਂ ਦਾ ਘਰ ਦਾ ਖਰਚਾ, ਗਰੋਸਰੀ ਦਾ ਖਰਚਾ, ਜੇ ਤੁਹਾਡੇ ਕੋਲ ਬੱਚੇ ਆ, ਸਕੂਲ ਸਪਲਾਈਜ਼ ਦਾ ਖਰਚਾ ਦਿਨ ਪਰ ਦਿਨ ਵੱਧਦਾ ਘਟਦਾ ਨਹੀਂ, ਸੋ ਇਟ ਇਨਕਰੀਸਿਸ। ਐਂਡ ਇੱਕ ਅਸੀਂ ਨੋਟਿਸ ਕੀਤਾ ਸੀ, ਜੋ ਅਸੀਂ ਗੱਲਬਾਤ ਕਰਦੇ ਸੀ ਲੋਕਾਂ ਨਾਲ, ਕਿ ਜਿਹੜੇ ਸੈੱਲਫੋਨ ਬਿਲਸ ਆ ਉਹ ਵੀ ਵੱਧ ਰਹੇ ਆ, ਘਟ ਨਹੀਂ ਰਹੇ। ਐਂਡ ਇਟਸ ਇੰਪੋਰਟੈਂਟ ਟੂ ਨੋਟ ਕਿ 10 ਸਾਲ ਪਹਿਲਾਂ, 15 ਸਾਲ ਪਹਿਲਾਂ ਇਟ ਵਾਸ ਕੂਲ ਟੂ ਹੈਵ, ਜੇ ਤੁਹਾਡੇ ਕੋਲ ਸੈੱਲਫੋਨ ਸੀਗਾ, ਇਟ ਵਾਸ ਅ ਨਾਈਸ ਟੂ ਹੈਵ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਟਸ ਨੋ ਲੋਂਗਰ ਅ ਲਗਜ਼ਰੀ, ਇਟਸ ਐਬਸੋਲੂਟਲੀ ਐਸੈਂਸ਼ੀਅਲ, ਇਟਸ ਅ ਮਸਟ ਹੈਵ। ਤੁਹਾਨੂੰ ਜ਼ਰੂਰੀ ਚਾਹੀਦਾ ਹੈ। ਜੇ ਤੁਸੀਂ ਬੱਚੇ ਆ, ਤੁਸੀਂ ਸਕੂਲ 'ਚ ਪੜ੍ਹਦੇ, ਤੁਹਾਨੂੰ ਸਕੂਲ ਲਈ ਚਾਹੀਦਾ। ਜੇ ਤੁਸੀਂ ਕੰਮ ਕਰਦੇ ਆ ਕਿਤੇ, ਤੁਹਾਨੂੰ ਕੰਮ ਲਈ ਚਾਹੀਦਾ ਆ। ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਟੂ ਐਕਸੈਸ ਇਨਫੋਰਮੇਸ਼ਨ, ਸੋ ਇਟ ਇਜ਼ ਐਨ ਐਸੈਂਸ਼ੀਅਲ ਸਰਵਿਸ ਦੈਟ ਯੂ ਨੀਡ। ਸੋ ਹੁਣ ਅਸੀਂ ਨੋਟਿਸ ਕੀਤਾ ਹੈ ਕਿ ਜੇ ਸਾਰਿਆਂ ਨੂੰ ਲੋੜ ਹੈ, ਜੇ ਘਰ 'ਚ 4 ਜੀ ਹੈ ਅਤੇ ਚਾਰਾਂ ਜੀਆਂ ਕੋਲ ਫੋਨ ਆ, ਫੋਰ ਐਗਜ਼ਾਮਪਲ, it's a lot of money that a family spends. So ਅਸੀਂ ਇਲੈਕਸ਼ਨ ਦੌਰਾਨ 'ਚ ਵਾਅਦਾ ਕੀਤਾ ਸੀਗਾ ਕਿ ਅਸੀਂ 25% ਅਗਲੇ 2 ਸਾਲਾਂ 'ਚ ਜਿਹੜੇ ਸੈੱਲ ਫੋਨਸ ਬਿੱਲ ਆ ਉਹਨਾਂ ਨੂੰ ਰਿਡਿਊਸ ਕਰੋਗੇ। ਸੋ 2 ਤੋਂ 6 ਗੀਗਾਬਾਈਟਸ ਦੀ ਸਪੇਸ ਦੇ ਵਿੱਚ ਅਸੀਂ ਨੋਟਿਸ ਕੀਤਾ ਹੈ ਕਿ ਉਹ ਬੜੇ ਕਾਫੀ ਫਲੈਟ ਸੀਗਾ, ਕਿ ਉੱਥੇ ਪ੍ਰਾਈਸਿਸ ਘੱਟ ਨਹੀਂ ਰਹੀਆਂ ਸੀ। ਪਰ ਜੇ ਤੁਸੀਂ ਲੋ ਐਂਡ ਦੇਖਦੇ ਡੇਟਾ ਪਲਾਨਸ, ਪ੍ਰਾਈਸਿਸ ਵਰ ਡਾਊਨ, ਹਾਈ ਐਂਡ ਦੇ ਦੇਖਦੇ ਸੀਗੇ ਪ੍ਰਾਈਸਿਸ ਵਰ ਕਮਿੰਗ ਡਾਊਨ, ਬਟ ਦੈਟ ਮਿਡਲ ਰੇਂਜ ਦੇ ਵਿੱਚ ਨਾ ਪ੍ਰਾਈਸਿਸ ਵਰ ਨਾਟ ਕਮਿੰਗ ਡਾਊਨ। So what we did is we proposed very clear targets over the next 2 years. On wale 2 saalan de vich, the large 3 carriers must reduce their cell phone bills by 25%. Je nahi karde, then we are going to bring additional regulatory measures, more competition to drive down prices. Us de naal assi ek announcement hor vi ਕੀਤੀ ਆ ਕਿ ਅਸੀਂ set aside ਕੀਤਾ spectrum ਲਈ। ਤਾਂ ਜਿਹੜੇ ਆਪਣੇ ਲਿਸਨਰਸ ਆ, spectrum essentially is essential. ਜੇ ਤੁਸੀਂ ਆਪਣੇ ਫੋਨ ਕਰਦੇ ਤਾਂ you connect with one another. It's what makes a smartphone smart. That's how data flows from one person to another. So companies need this very valuable, finite resource to be able to, especially in 5G, to roll it out. So ਅਸੀਂ set aside ਕੀਤਾ ਹੈ ਜਿਹੜੇ regional competitors ਆ ਉਹਨਾਂ ਨੂੰ ਮੌਕਾ ਦੇਣ ਲਈ. So these would be like companies like Eastlink, Videotron, Shaw, etc. ਜਿਹੜੇ regional players ਆ। ਇਹਨਾਂ 'ਤੇ ਅਸੀਂ ਨੋਟਿਸ ਕੀਤਾ ਜਿੱਥੇ ਜ਼ਿਆਦਾ ਕੰਪੀਟੀਸ਼ਨ ਅਤੇ ਪ੍ਰਾਈਸਿਸ ਘੱਟ ਨਹੀਂ ਆ। So we have stronger competitive measures, clear targets, clear accountability and transparency. ਆਹ ਇੱਕ ਬਹੁਤ ਜ਼ਰੂਰੀ ਫੀਚਰ ਹੈ। ਅਸੀਂ ਹਰ 3 ਮਹੀਨਿਆਂ ਬਾਅਦ ਰਿਪੋਰਟ ਪੇਸ਼ ਕਰਨੀ ਆ to the Canadian public to show the progress. So ਅਸੀਂ Statistics Canada ਨੇ data collect ਕਰਨੀ ਹੈ, not the government but an independent statistical agency will collect the data on the top 3 companies, the top 3 carriers and their specific plans, and every quarter we will share that information with the public, so there's transparency as well. ਲੋਕਾਂ ਨੂੰ ਪਤਾ ਹੈ ਕਿ ਇਹ ਵਾਅਦਾ ਕੀਤਾ ਹੈ, ਕੌਣ ਨਿਭਾ ਰਿਹਾ, ਕੌਣ ਨਹੀਂ ਨਿਭਾ ਰਿਹਾ। ਜੀ, ਸਪੈਕਟਰਮ ਆਕਸ਼ਨ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਉਹਦੇ ਬਾਰੇ ਅਸੀਂ ਜ਼ਰੂਰ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜਿਹੜੀ ਕੈਨੇਡਾ ਦੀ 3 ਨੈਸ਼ਨਲ ਕੰਪਨੀਜ਼ ਹੈਗੀਆਂ ਨੇ ਉਹ ਨੈਕਸਟ 2 ਇਅਰਸ ਦੇ ਵਿੱਚ 25% ਪ੍ਰਾਈਸ ਜਿਹੜਾ ਹੈਗਾ ਉਹ ਘਟਾਉਣਗੀਆਂ। ਵਾਟ ਇਫ ਦ ਟਾਰਗੇਟਸ ਆਰ ਨਾਟ ਮੈਟ? ਸੋ ਇਟਸ ਅ ਵੈਰੀ ਗੁੱਡ ਪੁਆਇੰਟ। ਉਹੀ ਅਕਾਊਂਟੇਬਿਲਿਟੀ ਦੀ ਅਸੀਂ ਗੱਲ ਕਰ ਰਹੇ ਹਾਂ। ਕੰਪਨੀਜ਼ ਨੂੰ ਪਤਾ ਆ ਕਿ ਜੇ ਨਹੀਂ ਹਿੱਟ ਕਰਦੇ, ਮੇਰੀ ਹਰ ਕੰਪਨੀ ਦੇ CEO ਨਾਲ ਵੀ ਗੱਲ ਹੋਈ ਆ, ਮੈਨੇਜਮੈਂਟ ਨਾਲ ਵੀ ਗੱਲ ਹੋਈ ਆ, ਤਾਂ ਮੈਂ ਕਿਹਾ ਲੋਕ ਇਹ ਸੀਰੀਅਸ ਟਾਰਗੇਟ ਆ, ਇਸ ਕੈਂਪੇਨ ਦੇ ਵਿੱਚ ਇਹ ਵਾਅਦਾ ਕੀਤਾ ਸੀ, ਇਹ ਵਾਅਦਾ ਅਸੀਂ ਨਿਭਾਉਣਾ ਆ, ਤਾਂ ਕਰਕੇ ਅੱਜ ਅਸੀਂ ਅਨਾਊਂਸਮੈਂਟ ਕਰ ਰਹੇ ਹਾਂ। ਇਫ ਦੇ ਡੂ ਨਾਟ ਹਿੱਟ ਦੈਟ ਟਾਰਗੇਟ ਇਨ 2 years, we will bring in what we call mobile virtual network operators. These are businesses that use the current networks, and ਜਿਹੜੀ CRTC they charge the fee. And so these MVNOs then will basically provide more competition in the market. Future spectrum ਨੂੰ ਕਿੱਦਾਂ ਅਸੀਂ allocate ਕਰਨਾ ਉਹ ਵੀ ਅਸੀਂ ਦੇਖੂਗੇ। ਫਿਰ ਜੇ ਤੁਸੀਂ ਨਹੀਂ ਆਪਣਾ ਟਾਰਗੇਟ ਹਿੱਟ ਕਰਦੇ then we will look at ਅਸੀਂ ਉਹਨੂੰ ਕਿੱਦਾਂ allocate ਕਰਨਾ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ they need spectrum, ਕਿਉਂਕਿ 600 MHz ਦਾ auction complete ਹੋਇਆ, 3500 ਦਾ ਚੱਲ ਰਿਹਾ ਇਸ ਸਾਲ, ਅਗਲੇ ਸਾਲ millimeter wave, ਉਸ ਤੋਂ ਬਾਅਦ 3800। ਸੋ ਇਹ ਜਿਹੜੇ 4 ਸਪੈਕਟਰਮ ਆ ਬਹੁਤ ਹੀ ਜ਼ਰੂਰੀ ਆ for the telecommunication companies, especially as they roll out 5G. So they know there's real accountability. ਉਹਨਾਂ ਨੂੰ ਪਤਾ ਹੈ ਕਿ serious commitment ਹੈ।
जी 29 प्राइस कंपैरिजन स्टडी की जैसे गल करिए इट शोज़ कि Canadians are paying more than the other G7 countries Correct. and Australia. That's right. We still pay some of the highest prices in the G7 and 20% more than our American counterparts. So ਇਹੀ ਅਸੀਂ ਕਹਿਣਾ ਚਾਹੁੰਦੇ ਕਿ ਅਸੀਂ ਮੰਨਦੇ ਕਿ ਪ੍ਰਾਈਸਿਸ ਥੋੜਾ ਫਰਕ ਪਿਆ ਆ ਪਿਛਲੇ ਸਾਲਾਂ 'ਚ ਕਿਉਂਕਿ ਅਸੀਂ ਪਾਲਿਸੀਜ਼ ਲਿਆਂਦੀਆਂ ਕੰਪੀਟੀਸ਼ਨ ਨੂੰ ਪ੍ਰਮੋਟ ਕੀਤਾ ਆ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋਇਆ ਆ ਪਰ ਅਸੀਂ ਜੇ ਹੋਰ ਮੁਲਕਾਂ ਨਾਲ ਕੰਪੇਅਰ ਕਰਦੇ ਆ ਫਿਰ ਵੀ ਸਾਡੀ ਜਿਹੜੀ ਪ੍ਰਾਈਸ ਹੈ ਸੈੱਲਫੋਨ ਦੀ ਬਿਲਸ ਦੀ ਕੀਮਤ ਹੈ ਜਿਹੜੀ ਸਟਿਲ ਹਾਈ ਆ ਵੀ ਸਟਿਲ ਪੇ ਸਮ ਆਫ ਦ ਹਾਈਐਸਟ ਅਮੰਗਸ ਦ G7 ਸੋ ਤਾਂ ਕਰਕੇ ਅਸੀਂ ਏਜੰਡਾ ਅੱਗੇ ਪੇਸ਼ ਕੀਤਾ ਹੈ ਤਾਂ ਕਰਕੇ ਅਸੀਂ ਕਲੀਅਰ ਗੋਲਸ ਪੇਸ਼ ਕੀਤੇ ਆ greater transparency with quarterly reports and real accountability with additional regulatory measures. It's a big commitment. ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ that we're very serious about affordability. ਸਾਨੂੰ ਪਤਾ ਆ ਕਿ ਦਿਨ ਪਰ ਦਿਨ ਲੋਕਾਂ ਦੇ ਖਰਚੇ ਵੱਧ ਰਹੇ ਆ and they feel the stress. ਸਾਨੂੰ ਪਤਾ ਆ ਕਿ ਜਿਹੜੇ essential wireless services ਜਾਂ ਇੰਟਰਨੈਟ ਆ ਇਹ ਹੁਣ ਸ਼ੌਂਕ ਲਈ ਚੀਜ਼ਾਂ ਨਹੀਂ ਲੋਕ ਚਾਹੁੰਦੇ ਕੰਮਾਂ ਕਾਰਾਂ ਲਈ ਪੜ੍ਹਾਈ ਲਈ ਆਪਣੇ ਦਿਨ ਤੁਸੀਂ ਬੈਂਕਿੰਗ ਕਰਦੇ ਆ ਤੁਸੀਂ ਕੋਈ ਵੀ ਕੰਮ ਕਰਦੇ ਆ you use your cell phone quite a bit and use the apps on it. You use lots of data on it. And so we want to make sure that people are able to succeed in this new data digital economy. ਜੀ ਸਪੈਕਟਰਮ ਆਕਸ਼ਨ ਦੀ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀਗੇ ਨਵੇਂ ਰੂਲਸ ਤੁਸੀਂ ਐਲਾਨੇ ਨੇ ਉਹ ਰੂਲਸ ਕੀ ਹਨ ਐਂਡ ਕਿਸ ਤਰ੍ਹਾਂ ਜਿਹੜੇ ਹੈਗੇ ਤੁਹਾਨੂੰ ਲੱਗਦਾ ਹੈ ਕਿ ਹੋਰ ਇਹਦੇ ਉੱਤੇ ਕੰਮ ਕੀਤਾ ਜਾ ਸਕਦਾ ਹੈਗਾ ਸੋ ਰੂਲਸ ਵੈਰੀ ਸਿੰਪਲ ਹੈ ਇਸ ਸਾਲ ਆਕਸ਼ਨ ਹੋਗੀ ਫॉर द 3500 ਮੈਗਾਹਰਟਜ਼ ਜਿਹੜੀ 3500 ਇਹ ਹੈਗੀ ਆ ਸਪੈਕਟਰਮ it is critical for 5G ਜਿਹੜੀ 5G ਦੀ ਹੁਣ ਗੱਲ ਚੱਲ ਰਹੀ ਆ the internet of things ਗੱਡੀਆਂ ਨੂੰ ਕਿੱਦਾਂ ਕਨੈਕਟ ਕਰਨਾ cities ਨੂੰ ਕਿੱਦਾਂ ਕਨੈਕਟ ਕਰਨਾ factories ਨੂੰ ਕਿੱਦਾਂ ਕਨੈਕਟ ਕਰਨਾ robots sensors automation all this needs 5G ਦਾ ਭਾਵ ਇਹ ਕਹਿੰਦਾ ਹੈ really lots more data ਤੁਸੀਂ ਕਰ ਸਕਦੇ ਆ transfer and very fast so and no latency there's no lag time so ਇਹਦਾ ਇਹ benefit ਆ and ਅਸੀਂ ਕੀਤਾ ਕਿ ਇਹ 200 megahertz ਸੀਗਾ 50 ਨੂੰ ਅਸੀਂ set aside ਕੀਤਾ for the regional competitors ਜਿਹੜਾ ਬਾਕੀ ਉੱਤੇ ਆਕਸ਼ਨ ਕੀਤਾ ਜਾਊਗਾ ਇਹਨੂੰ ਆਕਸ਼ਨ ਇਸ ਸਾਲ ਹੋਗਾ ਦਸੰਬਰ ਦੇ ਵਿੱਚ ਸੋ ਕਹਿ ਸਕਦੇ ਹਾਂ ਕਿ ਜਿਹੜੀ ਨਵੀਂ ਐਪਲੀਕੇਸ਼ਨਸ ਹੈਗੀਆਂ ਨੇ ਉਹਨਾਂ ਨੂੰ ਕਾਫੀ ਸਹਿਯੋਗ ਮਿਲੇਗਾ ਇਸ ਨਾਲ ਬਿਲਕੁਲ ਜੀ ਅਸੀਂ ਕੰਪੀਟੀਸ਼ਨ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ ਕਿਉਂਕਿ ਜੇ ਅਸੀਂ ਕੰਪੀਟੀਸ਼ਨ ਨੂੰ ਪ੍ਰਮੋਟ ਕਰਦੇ ਹਾਂ more innovation new solutions new ideas and more investments and lower prices for consumers ਜਿਹੜੀ ਅਸੀਂ ਰਿਪੋਰਟ ਪੇਸ਼ ਕੀਤੀ ਸੀ ਰਿਪੋਰਟ ਦੇ ਵਿੱਚ very clearly ਦੱਸਦੇ ਆ ਕਿ ਜਿੱਥੇ ਰੀਜਨਲ ਕੰਪੀਟੀਸ਼ਨ ਹੈਗਾ ਆ prices are 45% lower. So real savings ਲੋਕਾਂ ਨੂੰ ਬਹੁਤ ਫਾਇਦਾ ਹੁੰਦਾ ਹੈ ਜਿੱਥੇ 3 ਤੋਂ ਜ਼ਿਆਦਾ choices ਉਹਨਾਂ ਕੋ ਹੋਣ ਜਿੱਥੇ 4 ਜਾਂ 5 choices ਹੋਣ ਨਾ ਆਮ ਤੌਰ ਤੇ ਲੋਕਾਂ ਨੂੰ ਕਾਫੀ ਜ਼ਿਆਦਾ benefit ਮਿਲਦਾ As you say कि wireless services ਹੁਣ ਇੱਕ luxury ਨਹੀਂ ਰਹਿ ਗਈ it's a necessity ਜ਼ਰੂਰੀ ਹੈਗਾ ਹੈ ਬਹੁਤ ਜ਼ਿਆਦਾ learning ਲਈ schools ਦੇ ਵਿੱਚ So what do you think apart from what you announced ਹੋਰ ਕਿਹੜੇ ਕੰਮ ਇਸ ਪ੍ਰਤੀ ਕੀਤੇ ਜਾ ਸਕਦੇ ਹਨ ਇਸ ਦੀ ਕੁਆਲਿਟੀ ਜਿਹੜੀ ਹੈ ਕਿਸ ਤਰ੍ਹਾਂ ਵਧਾਈ ਜਾ ਸਕਦੀ ਹੈ ਸੋ ਅਸੀਂ ਚਾਹੁੰਦੇ ਹਾਂ ਕਿ we still support some of the best networks ਜੇ ਤੁਸੀਂ ਕੈਨੇਡਾ ਦੇ ਵਿੱਚ ਦੇਖਦੇ ਇੱਕ ਚੀਜ਼ ਸਾਨੂੰ ਮੰਨਣੀ ਪੈਣੀ ਆ ਐਂਡ ਰਿਪੋਰਟ ਵੀ ਇਹ ਕਹਿ ਰਹੀ ਆ ਕਿ ਤੁਸੀਂ ਯੂਰੋਪੀਅਨ ਦੇ ਨੈਟਵਰਕਸ ਨਾਲ ਤੇ US ਨੈਟਵਰਕਸ ਨਾਲ ਕੰਪੇਅਰ ਕਰ ਲਓ we still have some of the best networks in the world ਸੋ ਆਮ ਤੌਰ ਤੇ ਹਰ ਸਾਲ ਤਕਰੀਬਨ ਜਿਹੜੀ ਮੇਜਰ ਟੈਲੀਕਮਿਊਨੀਕੇਸ਼ਨ ਕੰਪਨੀਜ਼ ਆ ਪਲੱਸ ਦ ਰੀਜਨਲ ਪਲੇਅਰਸ 11 ਤੋਂ 12 ਬਿਲੀਅਨ ਡਾਲਰ ਸਪੈਂਡ ਕਰਦੇ ਆ ਟੂ ਅਪਗ੍ਰੇਡ ਆਰ ਨੈਟਵਰਕਸ ਸੋ ਅਸੀਂ ਉਹਨਾਂ ਲਈ ਪ੍ਰੋਗਰੈਸਿਵ ਟੈਕਸ ਪਾਲਿਸੀਜ਼ ਵੀ ਲਿਆਂਦੀਆਂ ਵੀ ਹੈਵ ਦ ਲੋਐਸਟ ਮਾਰਜਨਲ ਟੈਕਸ ਰੇਟ at 13.8% ਤਕਰੀਬਨ 14% ਆ 5 percentage points better than the US for new investments so ਮੇਰਾ ਇਹ ਭਾਵ ਕਹਿੰਦਾ ਆ ਅੱਜ ਕੱਲ੍ਹ interest rate low ਆ debt financing is low tax rate is very low compared to the G7 countries so it's very good for new investments so ਇਹਦਾ result ਇਹ ਹੋਊਗਾ we'll continue to see high quality networks which are essential for wireless services and the internet ਅਸੀਂ ਆਪਣੀ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਾਂਗੇ ਪਰ ਫਿਲਹਾਲ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਜਦ ਹਾਜ਼ਰ ਹੁੰਦੇ ਹਾਂ ਬ੍ਰੇਕ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਸਾਡੀ ਗੱਲਬਾਤ ਚੱਲ ਰਹੀ ਹੈ ਕੈਨੇਡਾ ਦੇ ਮਿਨਿਸਟਰ ਆਫ ਇਨੋਵੇਸ਼ਨ ਸਾਇੰਸ ਐਂਡ ਇਕਨੋਮਿਕ ਡਿਵੈਲਪਮੈਂਟ ਆਨਰੇਬਲ ਨਵਦੀਪ ਬੈਂਸ ਮਿਨਿਸਟਰ ਬੈਂਸ ਅਸੀਂ ਜਾਣਨਾ ਚਾਹਾਂਗੇ that we are all aware of outbreak of the coronavirus ਕੈਨੇਡਾ ਨੇ ਰੀਸੈਂਟਲੀ ਇਸ ਲਈ ਫੰਡਿੰਗ ਅਨਾਉਂਸ ਕੀਤੀ ਹੈ ਰਿਸਰਚ ਫੰਡਿੰਗ which was ਪਹਿਲਾਂ 7 ਮਿਲੀਅਨ ਸੀਗੀ ਐਂਡ ਦੈਨ ਗਵਰਨਮੈਂਟ ਨੇ ਹੋਰ 20 ਮਿਲੀਅਨ ਐਡ ਕਰਕੇ 27 ਮਿਲੀਅਨ ਅਨਾਉਂਸ ਕੀਤਾ ਹੈ ਜਿਹੜੀ ਉਹ ਫੰਡਿੰਗ ਹੈਗੀ ਹੈ ਰਿਸਰਚ ਲਈ ਉਹ ਕਿਸ ਤਰ੍ਹਾਂ ਯੂਜ਼ ਕੀਤੀ ਜਾਏਗੀ ਸੋ ਤੁਸੀਂ ਬਿਲਕੁਲ ਠੀਕ ਕਹਿ ਰਹੇ ਹਾਂ ਟੋਟਲ ਇਨਵੈਸਟਮੈਂਟ ਸਾਡੀ ਰਿਸਰਚ ਫੰਡਿੰਗ ਅਸੀਂ ਜਿਹੜੀ ਅਨਾਉਂਸ ਕੀਤੀ ਸੀ 27 ਮਿਲੀਅਨ ਡਾਲਰਸ ਮੇਰਾ ਜਿਹੜਾ ਪੋਰਟਫੋਲੀਓ ਉਸ ਵਿੱਚ ਸਾਇੰਸ ਦੀ ਵੀ ਜ਼ਿੰਮੇਵਾਰੀ ਆ ਸੋ ਮਿਨਿਸਟਰ ਆਫ ਇਨੋਵੇਸ਼ਨ ਸਾਇੰਸ ਐਂਡ ਇੰਡਸਟਰੀ ਐਂਡ ਜਿਹੜੀ 3 ਗ੍ਰਾਂਟਿੰਗ ਕਾਉਂਸਲਸ ਆ ਸਾਡੀ ਜਿਹੜੀ ਹੈਲਥ ਆ ਸੋਸ਼ਲ ਸਾਇੰਸਿਸ ਆ ਨੈਚੁਰਲ ਸਾਇੰਸਿਸ ਆ ਇਹ ਜਿਹੜੀ ਗ੍ਰਾਂਟਿੰਗ ਕਾਉਂਸਲਸ ਆ ਟਰਾਈ ਕਾਉਂਸਲ ਆ ਇਹ ਤਿੰਨਾਂ ਨੂੰ ਪਲੱਸ
ਅਸੀਂ ਜਿਹੜੇ ਆਪਣੇ ਹੋਰ ਵੀ ਜੀਨੋਮ ਕੈਨੇਡਾ ਨਾਲ ਰਲ ਮਿਲ ਕੇ ਇਹ $27 ਮਿਲੀਅਨ ਦੀ ਜਿਹੜੀ ਇਨਵੈਸਟਮੈਂਟ ਕੀਤੀ ਆ ਇਸ ਫੋਕਸਿੰਗ ਔਨ ਮਿਟੀਗੇਟਿੰਗ ਮੈਜਰਸ ਕਿੱਦਾਂ ਅਸੀਂ ਜਿਹੜੀ ਆਪਣੀ ਹੈਗੀ ਹੈ COVID-19 ਨੂੰ ਮਿਟੀਗੇਟ ਕਰ ਸਕਦੇ ਹਾਂ a lot to focus on combating misinformation ਸੋ ਸੋਸ਼ਲ ਸਾਇੰਸ ਦਾ ਮਤਲਬ ਇਹ ਕਹਿੰਦਾ ਹੈ ਕਿ ਉੱਥੇ ਕਾਫੀ ਗਲਤ ਇਨਫੋਰਮੇਸ਼ਨ ਬਾਹਰ ਲੋਕਾਂ ਕੋਲ ਪਹੁੰਚ ਰਹੀ ਹੈ ਜਿਨ੍ਹਾਂ ਲੋਕ ਮਿਸਇਨਫੋਰਮਡ ਜਾਂ ਭੜਕਾਇਆ ਉਹਨਾਂ ਨੂੰ ਮਿਸਲੀਡ ਕੀਤਾ ਜਾ ਸਕਦਾ ਦੇ ਆਰ ਵੈਰੀ ਸੈਂਸਿਟਿਵ ਸੋ ਅਸੀਂ ਚਾਹੁੰਦੇ ਹਾਂ ਕਿ ਪੀਪਲ ਹੈਵ ਦ ਰੀਅਲ ਫੈਕਟਸ ਦੈਟ ਦੇ ਅੰਡਰਸਟੈਂਡ ਦ ਸਿਚੁਏਸ਼ਨ ਐਂਡ ਵੈਕਸੀਨ ਡਿਵੈਲਪਮੈਂਟ ਲਈ ਅਸੀਂ ਦੂਜੇ ਮੁਲਕਾਂ ਨਾਲ ਕਿੱਦਾਂ ਰਲ ਮਿਲ ਕੇ ਜਿਹੜੀ ਵੈਕਸੀਨ ਇਹਨੂੰ ਕਿੱਦਾਂ ਡਿਵੈਲਪ ਕਰ ਸਕਦੇ ਹਾਂ ਸੋ ਇਹ ਐਗਜ਼ਾਮਪਲਸ ਹੈ ਜਿੱਥੇ ਇਹ ਰਿਸਰਚ ਲਈ ਪੈਸਾ ਜਾ ਰਿਹਾ ਆ ਅਸੀਂ ਪਿਛਲੇ 6 ਮਹੀਨਿਆਂ ਦੇ ਵਿੱਚ ਨੋਟਿਸ ਕੀਤਾ ਆ 6 ਹਫ਼ਤਿਆਂ ਦੇ ਵਿੱਚ ਨੋਟਿਸ ਕੀਤਾ ਹੈ ਕਿ ਅਸੀਂ ਜਿਹੜਾ ਪੈਸਾ $7 ਮਿਲੀਅਨ ਦਿੱਤਾ ਸੀ ਕਾਫੀ ਪੋਜ਼ਿਟਿਵ ਰਿਸਪੌਂਸ ਸਾਨੂੰ ਆਇਆ ਰਿਸਰਚਰਸ ਹੈਵ ਰੀਲੀ ਸਟੈਪਡ ਅਪ ਤਾਂ ਕਰਕੇ ਅਸੀਂ $20 ਮਿਲੀਅਨ ਹੋਰ ਦਿੱਤਾ ਹੈ ਤਾਂ ਅਸੀਂ ਹੋਰ ਵੀ ਦੇਣ ਨੂੰ ਤਿਆਰ ਹਾਂ ਐਂਡ ਸਾਡਾ ਇਹ ਵੀ ਨਿਸ਼ਾਨਾ ਹੈ ਕਿ ਸਿਰਫ ਅਸੀਂ ਕੈਨੇਡਾ ਦੇ ਵਿੱਚ ਨਹੀਂ ਅਸੀਂ ਦੂਜੇ ਮੁਲਕਾਂ ਨਾਲ ਵੀ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ ਕਿਉਂਕਿ ਦਿਸ ਇਜ਼ ਅ ਗਲੋਬਲ ਕ੍ਰਾਈਸਿਸ ਇਹ ਸਿਰਫ ਕੈਨੇਡਾ ਦੇ ਵਿੱਚ ਪ੍ਰੋਬਲਮ ਨਹੀਂ ਗੀ ਵੱਖਰੇ ਮੁਲਕਾਂ 'ਚ ਪ੍ਰੋਬਲਮ ਆ ਰਹੀ ਹੈ ਦਿਨ ਪਰ ਦਿਨ ਕੇਸ ਵੱਧ ਰਿਹਾ ਅੱਜ ਦੀ ਘੜੀ ਵਿੱਚ ਓਵਰ 100,000 officially reported cases of COVID-19. Takriban 3,500 people have died. So this is a very serious issue. ਅਸੀਂ ਨੂੰ lightly ਨਹੀਂ ਲੈ ਰਹੇ ਅਸੀਂ ਕਮੇਟੀ ਵੀ ਕੈਬਨਿਟ ਦੀ ਤਿਆਰ ਕੀਤੀ ਆ ਉਸ ਦੇ ਨਾਲ ਵੱਖਰੀ ਜ਼ਿੰਮੇਵਾਰੀਆਂ ਵੀ ਆ on people's health and well-being, the economy and research ਦਾ ਵੀ ਕੰਪੋਨੈਂਟ ਬਹੁਤ ਜ਼ਰੂਰੀ ਆ ਤੇ ਫੰਡਿੰਗ ਲਈ ਸਰਕਾਰ ਨੂੰ ਕੋਈ ਹੈਲਪ ਹੈ ਕੀ ਸੋ ਬੇਸਿਕਲੀ ਇਹ ਜਿਹੜਾ ਸਾਡਾ ਬਜਟ ਸੀਗਾ ਅਸੀਂ 2018 ਦੇ ਵਿੱਚ ਪੇਸ਼ ਕੀਤਾ ਉਹਦੇ ਵਿੱਚ ਅਸੀਂ $4 ਬਿਲੀਅਨ ਸਾਇੰਸ ਨੂੰ ਐਲੋਕੇਟ ਕੀਤਾ ਸੀਗਾ So we have sufficient funding in our budget. Saadi jehdi fiscal capacity is very strong and we are able to spend that money on science. Kyunki ਅਸੀਂ ਸ਼ੁਰੂ ਤੋਂ ਲਾ ਕੇ ਸਾਇੰਸ ਨੂੰ ਸਪੋਰਟ ਕਰ ਰਹੇ ਹਾਂ ਸਾਡਾ ਜਿਹੜਾ ਪਹਿਲਾ science related issue ਸੀਗਾ we reinstated the mandatory long form census. Good quality reliable data ਚਾਹੀਦੀ ਹੈ ਸਾਨੂੰ science based decisions ਅਸੀਂ ਚਾਹੁੰਦੇ ਹਾਂ ਕਿਉਂਕਿ ਇਹਦਾ ਲੋਕਾਂ ਨੂੰ ਵੀ ਫਾਇਦਾ ਆ ਤੇ ਮੁਲਕ ਨੂੰ ਵੀ ਫਾਇਦਾ ਆ ਐਂਡ ਅਸੀਂ ਸਿਰਫ ਪਾਲਿਸੀਜ਼ ਨਹੀਂ ਚੇਂਜ ਕੀਤੀ ਅਸੀਂ ਕਾਫੀ ਇਨਵੈਸਟ ਵੀ ਕੀਤਾ ਸਾਇੰਸ ਦੇ ਵਿੱਚ ਪਿਛਲੇ 4.5 ਸਾਲਾਂ ਦੇ ਵਿੱਚ ਅਸੀਂ $10 ਬਿਲੀਅਨ ਇਨਵੈਸਟ ਕੀਤਾ ਆ ਰਿਸਰਚ ਲਈ ਲੈਬਸ ਲਈ ਸਟੂਡੈਂਟਸ ਲਈ ਪ੍ਰੋਫੈਸਰਸ ਲਈ ਐਂਡ ਉਹਦਾ ਹੁਣ ਸਾਨੂੰ ਫਾਇਦਾ ਦਿਸਦਾ ਜੀ ਅਸੀਂ ਦੇਖਿਆ ਕਿ ਕੈਨੇਡਾ ਹਮੇਸ਼ਾ ਹੀ ਬਹੁਤ ਜ਼ਿਆਦਾ ਵੈਲਕਮਿੰਗ ਰਿਹਾ ਹੈ ਜਦੋਂ ਚਾਈਨਾ ਦੇ ਵਿੱਚ ਵੀ ਕੈਨੇਡੀਅਨਸ ਫਸੇ ਹੋਏ ਸੀਗੇ ਤੇ ਉਹਨਾਂ ਦੀ ਹੈਲਪ ਕੀਤੀ ਐਂਡ ਕੈਨੇਡੀਅਨਸ ਇੱਥੇ ਆਏ ਨੇ ਪਰ ਇਰਾਨ ਦੇ ਵਿੱਚ ਵੀ ਕੈਨੇਡੀਅਨਸ ਫਸੇ ਹੋਏ ਨੇ ਐਂਡ ਵੀ ਨੋ ਕਿ ਇਰਾਨ ਜਿਹੜਾ ਡੂਅਲ ਸਿਟੀਜ਼ਨਸ਼ਿਪ ਨਹੀਂ ਅਲਾਉ ਕਰਦਾ ਪਰ ਜਿਹੜੇ ਕੈਨੇਡੀਅਨਸ ਵੱਲੋਂ ਤੋਂ ਮਦਦ ਮੰਗੀ ਜਾ ਰਹੀ ਹੈ ਤੇ ਕੀ ਕੈਨੇਡਾ ਸਰਕਾਰ ਉਹਨਾਂ ਦੀ ਮਦਦ ਕਰ ਰਹੀ ਹੈ ਬਿਲਕੁਲ ਜੀ ਅਸੀਂ ਜਿਹੜਾ ਵੀ ਕੋਈ ਕੈਨੇਡੀਅਨ ਸਿਟੀਜ਼ਨ ਹੈਗਾ ਆ ਜਿੱਥੇ ਵੀ ਦੁਨੀਆ 'ਚ ਰਹਿੰਦੇ ਆ ਤਾਂ ਹੈਲਪ ਭਾਲਦੇ ਆ ਸਾਡੀ ਕਾਉਂਸਲਰ ਸਰਵਿਸਿਜ਼ ਅਵੇਲੇਬਲ ਆ ਸਾਡੇ ਕੋਲ ਆਨਲਾਈਨ ਇਨਫੋਰਮੇਸ਼ਨ ਵੀ ਹੈਗੀ ਆ ਕਿੱਥੇ ਉਹਨੂੰ ਡਾਇਰੈਕਟ ਕਰ ਸਕਦੇ ਆ ਐਂਡ ਅਸੀਂ ਪੂਰੀ ਸਵਾਟ ਟੀਮ ਤਿਆਰ ਕੀਤੀ ਆ ਗਵਰਨਮੈਂਟ ਦੇ ਵਿੱਚ ਟੂ ਅਸੈਸ ਦ ਸਿਚੁਏਸ਼ਨ ਟੂ ਹੈਲਪ ਕੈਨੇਡੀਅਨਸ ਜੀ ਕਿਉਂਕਿ ਸਾਨੂੰ ਪਤਾ ਆ ਕਿ ਕੈਨੇਡਾ ਦੇ ਵਿੱਚ ਵੀ ਲੋਕਾਂ ਨੂੰ ਪ੍ਰੋਟੈਕਟ ਕਰਨਾ ਜ਼ਰੂਰੀ ਆ ਪਰ ਜਿਹੜੇ ਕੈਨੇਡੀਅਨਸ ਬਾਹਰ ਵੱਖਰੇ ਮੁਲਕਾਂ 'ਚ ਵੀ ਰਹਿ ਰਹੇ ਆ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਆ ਅਸੀਂ ਡੇ ਬਾਈ ਡੇ ਨੂੰ ਅਸੈਸ ਕਰ ਰਹੇ ਹਾਂ ਅਸੀਂ ਦੂਜੇ ਮੁਲਕਾਂ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ 에ਅਰਲਾਈਨ ਇੰਡਸਟਰੀ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ ਜਿਹੜੇ ਆਪਣੇ ਹੈਲਥ ਏਜੰਸੀਜ਼ ਜਾਂ ਐਕਸਪਰਟਸ ਉਹਨਾਂ ਨਾਲ ਡੇਲੀ ਘੰਟੇ ਬਾਅਦ ਘੰਟੇ ਐਵਰੀ ਆਵਰਲੀ ਬੇਸਿਸ ਵੀ ਗੈਟ ਅਪਡੇਟਸ ਐਂਡ ਵੀ ਟਾਕ ਟੂ them ਜਿੱਥੇ ਸਾਨੂੰ ਲੱਗਾ ਅਪਰੋਪਰੀਏਟ ਸਟੈਪ ਲੈਣਾ ਚਾਹੀਦਾ ਅਸੀਂ ਲਵਾਂਗੇ ਅਸੀਂ ਓਵਰ ਰਿਐਕਟ ਵੀ ਨਹੀਂ ਕਰਨਾ ਚਾਹੁੰਦੇ ਪਰ ਅਸੀਂ ਅੰਡਰ ਐਸਟੀਮੇਟ ਵੀ ਨਹੀਂ ਕਰਨਾ ਚਾਹੁੰਦੇ ਹਾਂ ਅਸੀਂ ਸਾਇੰਸ ਬੇਸਡ ਡਿਸੀਜਨ ਲੈ ਰਹੇ ਹਾਂ ਅਸੀਂ ਡੇਟਾ ਨੂੰ ਦੇਖ ਰਹੇ ਇਨਫੋਰਮੇਸ਼ਨ ਨੂੰ ਦੇਖ ਰਹੇ ਹਾਂ ਐਂਡ ਆਪਣੀ ਲੋਕਲ ਸਿਚੁਏਸ਼ਨ ਨੂੰ ਅਸੈਸ ਕਰ ਰਹੇ ਹਾਂ ਮੇਰਾ ਭਾਵ ਇਹ ਕਹਿਣ ਦਾ ਹੈ ਕਿ ਜੇ ਸਾਨੂੰ ਲੋੜ ਪਈ ਫਲਾਈਟ ਕਿਸੇ ਕੈਂਸਲ ਕਰਨ ਦੀ ਅਸੀਂ ਕਰਨ ਨੂੰ ਤਿਆਰ ਹਾਂ ਜਿੱਥੇ ਸਾਨੂੰ ਅਸੀਂ ਕੋਈ ਐਡਵਾਈਜ਼ਰੀ ਕਰਨੀ ਪਈ ਸਾਨੂੰ ਅਸੀਂ ਐਡਵਾਈਜ਼ਰੀ ਦੇਣ ਨੂੰ ਤਿਆਰ ਹਾਂ ਪਰ ਅਸੀਂ ਤਰੀਕੇ ਨਾਲ ਲਵਾਂਗੇ ਦੂਜੇ ਨੂੰ ਦੇਖ ਕੇ ਨਹੀਂ ਕਾਹਲੀ 'ਚ ਕਰੂੰਗੇ ਅਸੀਂ ਸਾਇੰਸ ਦਾ ਐਵੀਡੈਂਸ ਬੇਸ ਦੇਖ ਕੇ ਕਰਾਂਗੇ ਜੀ ਔਰ ਸਵਾਲ ਕਰਨਾ ਚਾਹਾਂਗੇ ontario ਦੀ ਲਿਬਰਲ ਲੀਡਰਸ਼ਿਪ ਜਿਹੜੀ ਰੀਸੈਂਟਲੀ ਹੋਈ ਸੀਗੀ ਉਹਦੇ ਵਿੱਚ ਸਟੀਵਨ ਡੈਲਡਿਊਕਾ ਲਿਬਰਲ ਲੀਡਰ ਚੁਣੇ ਗਏ ਨੇ ontario ਦੇ ਵੀ ਨੋ ਕਿ ontario ਦੇ ਵਿੱਚ ਲਿਬਰਲ ਪਾਰਟੀ ਦਾ 2003 ਤੋਂ 2018 ਤੱਕ ਬਹੁਤ ਜ਼ਿਆਦਾ ਸਟਰੋਂਗ ਹੋਲਡ ਸੀਗਾ ਬਟ 2018 ਦੀ ਇਲੈਕਸ਼ਨਸ ਤੋਂ ਬਾਅਦ ਸਿਰਫ 7 MPPs ਬਚੇ ਜਿਹੜੇ ਕਾਕਸ ਦੇ ਵਿੱਚ ਗਏ ਐਂਡ ਪਾਰਟੀ ਨੇ ਆਪਣਾ ਜਿਹੜਾ ਲੈਜਿਸਲੇਚਰ ਦੇ ਵਿੱਚ ਇੱਕ ਆਫੀਸ਼ੀਅਲੀ ਸਟੇਟਸ ਸੀਗਾ ਉਹ ਵੀ ਖੋ ਦਿੱਤਾ ਪਰ ਹੁਣ ਤੁਹਾਨੂੰ ਲੱਗਦਾ ਹੈ ਕਿ ਸਟੀਵਨ ਡੈਲਡਿਊਕਾ ਇਜ਼ ਅ ਰਾਈਟ ਕੈਂਡੀਡੇਟ ਹੀ ਇਜ਼ ਗੋਨਾ bring back that strong position in the legislature and ਕਿਹੜੇ challenges ਉਹਨਾਂ ਨੂੰ ਆ ਸਕਦੇ ਨੇ So he's a very strong candidate ਕਾਫੀ majority ਵੋਟਾਂ ਦੇ ਨਾਲ ਜਿੱਤੇ ਤਕਰੀਬਨ 60% ਵੋਟਾਂ ਉਹਨੂੰ ਪਈਆਂ and he is very capable ਔਰ ਕਾਫੀ ਤਜਰਬਾ ਹੈ ਸਿਆਸਤ ਦੇ ਵਿੱਚ ਉਹ ਮਿਨਿਸਟਰ ਵੀ ਰਹਿ ਚੁੱਕੇ ਸੀਗੇ in the previous government and ਉਹ ਮਿਹਨਤੀ ਵੀ ਬਹੁਤ ਆ ਉਹਨਾਂ ਨੇ ਪਾਰਟੀ ਦੇ ਪਿਛਲੇ 6 ਮਹੀਨਿਆਂ ਤੋਂ ਲਾ ਕੇ ਕੋਈ ਦਰਵਾਜ਼ਾ ਨਹੀਂ ਛੱਡਿਆ ਹੋਣਾ ਕੋਈ ਘਰ ਨਹੀਂ ਛੱਡਿਆ ਹੋਣਾ ਜਿੱਥੇ ਉਹ ਲੋਕਾਂ ਜਾ ਕੇ ਮਿਲੇ ਨਹੀਂ ਗੱਲਬਾਤ ਨਹੀਂ ਕੀਤੀ ਸੋ ਦ ਪਾਰਟੀ ਹੈਜ਼ ਅ ਲੋਟ ਆਫ ਵਰਕ ਟੂ ਡੂ ਜੇ ਕਾਫੀ ਮਿਹਨਤ ਕਰਨ ਦੀ ਲੋੜ ਆ
ਸਾਡੇ ਦੋ ਨਿਸ਼ਾਨੀਆਂ, ਇੱਕ ਤਾਂ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਜੇ ਡਗ ਫੋਰਡ ਦੀ ਪਾਲਿਸੀਜ਼ ਹੈ ਕਿੱਦਾਂ ਗਲਤ ਆ, ਪਰ ਉਸ ਤੋਂ ਇਲਾਵਾ ਅਸੀਂ ਇਹ ਵੀ ਦੱਸਣਾ ਚਾਹੁੰਦੇ ਕਿ ਸਾਡੀ ਪਾਲਿਸੀਜ਼ ਕੀ ਆ, ਅਸੀਂ ਕਿੱਥੇ ਇਨਵੈਸਟ ਕਰੋਗੇ, ਐਜੂਕੇਸ਼ਨ 'ਚ, ਹੈਲਥ ਕੇਅਰ 'ਚ, ਇਨਫਰਾਸਟਰਕਚਰ 'ਚ ਸਾਡਾ ਕੀ ਵਿਜ਼ਨ ਆ। ਸੋ ਆਈ ਥਿੰਕ ਡਾਲੂਕਾ ਨੇ ਦੋਨੋਂ ਚੀਜ਼ਾਂ ਕਰਨੀਆਂ, ਉਹਨੇ ਐਕਸਪਲੇਨ ਕਰਨਾ ਹੈ ਜਿਹੜਾ ਕਰੰਟ ਲੀਡਰਸ਼ਿਪ ਆ ਕੰਜ਼ਰਵੇਟਿਵ ਪਾਰਟੀ ਦੀ ਉਹ ਸੂਬੇ ਨੂੰ ਗਲਤ ਰਸਤੇ 'ਤੇ ਲੈ ਕੇ ਜਾ ਰਹੀ ਹੈ, ਤਾਂ ਉਹਦਾ ਜਿਹੜਾ ਰਸਤਾ ਹੈ ਕਾਹਤੇ ਬੈਟਰ ਹੈ, ਤਾਂ ਉਹਦੀ ਪਾਲਿਸੀਜ਼ ਕੀ ਆ। ਤਾਂ ਆਉਣ ਵਾਲੇ ਸਮੇਂ 'ਚ ਟੀਮ ਵੀ ਤਿਆਰ ਕਰੂਗਾ, ਪੈਸੇ ਵੀ ਇਕੱਠੇ ਕਰੂਗਾ, ਆਪਣੀ ਪਾਲਿਸੀਜ਼ ਵੀ ਪੇਸ਼ ਕਰੂਗਾ, ਐਂਡ ਦੈਨ Ontarians will have two clear choices. Do we want Doug Ford style politics? Or do we want Mr. Del Duca's positive politics? And I think he will be able to really connect with Ontarians. What do you think, what should be his priorities? I think right now his priority is really focusing on the needs of Ontarians. ਜਿਹੜੇ ਲੋਕਾਂ ਦੇ concerns ਉਹਨਾਂ ਨੂੰ ਸੁਣਨਾ ਚਾਹੀਦਾ ਹੈ, ਕਿਉਂਕਿ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ why we're in politics. We're in politics to serve our community. We're in politics to serve our neighbors, to serve family and friends, and to serve our province and our country. And Del Duca ਨੂੰ ਦੱਸਿਆ ਕਿ ਉਹ ਜਿਹੜੇ ਲੋਕਾਂ ਦਾ connection ਹੈ ਉਹ ਬਹੁਤ ਜ਼ਰੂਰੀ ਹੈ। So he'll be out there very active, engaging Ontarians, listening to them, ਕਿਉਂਕਿ ਜਿਹੜੇ ਵੀ ਅਸੀਂ ਪਾਲਿਸੀਜ਼ ਪੇਸ਼ ਕਰਨੀਆਂ ਲੋਕਾਂ ਦੀ ਗੱਲਾਂ, ਲੋਕਾਂ ਦੇ ਦੁੱਖ ਸੁੱਖ ਸਮਝ ਕੇ ਉਸ ਦੇ ਮੁਤਾਬਿਕ ਪੇਸ਼ ਕਰੋਗੇ। ਜੇ ਲੋਕਾਂ ਨਾਲ ਕਨੈਕਟਡ ਨਹੀਂ ਗਏ ਫਿਰ ਸਾਡੀ ਪਾਲਿਸੀਜ਼ ਵੀ ਸਟਰੋਂਗ ਨਹੀਂ ਹੋਗੀਆਂ। ਐਂਡ ਵੀ ਬਲੀਵ ਕਿ as long as we work hard, knock on doors, listen to people, we will be able to succeed. ਜੀ, ਔਰ ਮੇਰਾ ਆਖਰੀ ਸਵਾਲ ਹੋਏਗਾ ਕਿ ਮਾਰਚ ਅਸੀਂ ਇੰਟਰਨੈਸ਼ਨਲ ਵੂਮਨਸ ਡੇ ਸੈਲੀਬ੍ਰੇਟ ਕਰਦੇ ਹਾਂ, ਉਹਨਾਂ ਦੀ ਜਿਹੜੀ ਅਚੀਵਮੈਂਟਸ ਨੇ ਉਹਨਾਂ ਨੂੰ ਅਸੀਂ ਸੈਲੀਬ੍ਰੇਟ ਕਰਦੇ ਹਾਂ, ਪਰ ਜੇ ਅਸੀਂ ਫੈਕਟਸ ਐਂਡ ਨੰਬਰਸ ਦੀ ਗੱਲ ਕਰੀਏ ਤੇ ਅੱਜ ਕੈਨੇਡਾ ਦੇ ਵਿੱਚ ਵੀ ਡੋਮੈਸਟਿਕ ਵਾਇਲੈਂਸ ਤੇ ਹਿਊਮਨ ਟ੍ਰੈਫਿਕਿੰਗ ਦੇ ਇੰਨੇ ਜ਼ਿਆਦਾ ਕੇਸਿਸ ਸਾਹਮਣੇ ਆ ਰਹੇ ਹਨ। ਪੀਲ ਰੀਜਨ ਦੀ ਜੇ ਅਸੀਂ ਗੱਲ ਕਰੀਏ, ਯੂ ਰਿਪਰੈਜ਼ੈਂਟ ਵਨ ਆਫ ਦ ਸਿਟੀ ਇਨ ਪੀਲ ਰੀਜਨ, ਐਂਡ ਪੀਲ ਰੀਜਨ ਦੇ ਵਿੱਚ 2019 ਦੇ ਵਿੱਚ ਦੇਰ ਵਰ ਅਬਾਊਟ 13,000 ਕੇਸਿਸ ਜੋ ਡੋਮੈਸਟਿਕ ਵਾਇਲੈਂਸ ਦੇ ਸੀਗੇ। ਕੀ ਤੁਸੀਂ ਇਸ ਸੰਬੰਧੀ ਹਾਲੇ ਤੱਕ ਆਟਵਾ ਦੇ ਵਿੱਚ ਆਵਾਜ਼ ਉਠਾਈਏ ਕਿ ਫੈਡਰਲ ਸਰਕਾਰ ਇਸ ਸੰਬੰਧੀ ਕੋਈ ਸਟੈਪਸ ਲੈ ਰਹੀ ਹੈ? So human trafficking is an issue that I personally am very mindful of ਕਿ ਕੀ ਪ੍ਰੋਬਲਮਸ ਆ। ਮੈਂ ਜਦੋਂ ਆਪੋਜੀਸ਼ਨ ਦਾ ਐਮਪੀ ਸੀਗਾ, ਮੈਂ ਪ੍ਰਾਈਵੇਟ ਮੈਂਬਰ ਬਿੱਲ ਵੀ ਪੇਸ਼ ਕੀਤਾ ਸੀ ਇਸ ਬਾਰੇ। ਮੈਂ ਆਪਣੇ ਜਿਹੜਾ ਹੁਣ ਕਰੰਟ ਮਿਨਿਸਟਰ ਪਬਲਿਕ ਸੇਫਟੀ ਉਹਨਾਂ ਵੀ ਹਰ ਇਹਦੇ ਬਾਰੇ ਗੱਲ ਕਰੀ ਦੀ ਹੈ ਕਿ ਕਿਹੜੇ ਸਟੈਪ ਲੈਣੇ ਚਾਹੀਦੇ ਆ। ਪਲੱਸ ਜਿਹੜਾ ਸਾਡਾ ਲੋਕਲ ਪੁਲਿਸ ਚੀਫ ਹੈ ਇੱਥੇ ਰੀਜਨਲ ਪੀਓ ਦੇ ਵਿੱਚ, ਉਹਨੇ ਵੀ ਗੱਲਬਾਤ ਕੀਤੀ ਅਲੋਂਗ ਵਿਥ ਲੋਕਲ ਐਮਪੀਜ਼ ਕਿ what services, what supports, what laws do we need to deal with this issue। ਕਿਉਂਕਿ ਜਿਹੜੀ ਡੋਮੈਸਟਿਕ ਵਾਇਲੈਂਸ ਦੀ ਗੱਲ ਆ, ਕਹਿਣਾ ਨਹੀਂ ਚਾਹੀਦਾ ਪਰ ਸਾਡੀ ਕਲਚਰ ਵਿੱਚ ਇਹਨੂੰ ਅਸੀਂ ਦਬਾਉਂਦੇ ਆ। ਐਂਡ ਇਟਸ ਵੈਰੀ ਸੈਡ ਟੂ ਸੀ। ਵੀ ਸ਼ੁਡ ਟਾਕ ਮੋਰ ਅਬਾਊਟ ਇਟ। there should be better understanding ਕਿ ਕੀ ਹੋ ਰਿਹਾ ਆ, ਕਿਉਂਕਿ it is connected to so many things, to drugs, to alcohol, to the culture that we have, and we need to be very sensitive to that, and we should have honest conversations। ਮੇਰੇ ਘਰ 'ਚ ਮੇਰੀ ਦੋ ਬੇਟੀਆਂ, ਉਹਨਾਂ ਨਾਲ ਮੈਂ ਹਰ ਰੋਜ਼ ਗੱਲਬਾਤ ਕਰਦਾ ਹਾਂ। ਆਪਣੇ ਕੱਲ੍ਹ ਹੀ ਸੀਗਾ, I think the Premier Doug Ford mentioned some steps around human trafficking। ਮੇਰੀ ਛੋਟੀ ਬੇਟੀ ਮੇਰੇ ਨਾਲ ਬੈਠੀ ਸੀ, ਮੈਨੂੰ ਪੁੱਛਦੀ ਸੀ, Dad, what is human trafficking? And I had an honest conversation, but it was shocking ਕਿਉਂਕਿ ਬੱਚਿਆਂ ਨੂੰ ਕਿ ਅਸੀਂ ਇੰਨੇ ਵਧੀਆ ਮੁਲਕ 'ਚ ਰਹਿੰਦੇ, ਸਾਨੂੰ ਇੰਨਾ ਕੁਛ ਮਿਲਿਆ, ਬਟ ਜੇ ਦੇਖਿਆ ਜਾਵੇ ਉਹਨਾਂ ਦੀ ਉਮਰ ਦੀ ਕੁੜੀਆਂ ਨਾਲ ਕੀ ਹੁੰਦਾ ਆ, if you look at some of the challenges they go through, they need to know that as well। So education, awareness, sanu as we should talk more about it, we should not shy away from it, we shouldn't put it underneath the rug, and we will continue to work at a federal, provincial and a municipal level to raise this issue, to provide the resources and change the laws if necessary। ਜੀ, ਐਂਡ ਦੱਸਣਾ ਚਾਹਾਂਗੇ ਕਿ BC ਗਵਰਨਮੈਂਟ ਨੇ ਵੀ ਰੀਸੈਂਟਲੀ 5 ਪੇਡ ਲੀਵਸ ਡੋਮੈਸਟਿਕ ਵਾਇਲੈਂਸ ਦੇ ਕੇਸਿਸ ਅਧੀਨ ਅਨਾਉਂਸ ਕੀਤੀ ਹੈ, ਔਰ ਨਾਲ ਹੀ ontario ਸਰਕਾਰ ਨੇ ਵੀ ਕੁਝ ਫੰਡਿੰਗ ਅਨਾਉਂਸ ਕੀਤੀ ਹੈ, ਔਰ ਉਮੀਦ ਕਰਾਂਗੇ ਕਿ ਫੈਡਰਲ ਸਰਕਾਰ ਵੀ ਜਲਦ ਇਸ ਸੰਬੰਧੀ ਕੁਝ ਅਨਾਉਂਸਮੈਂਟ ਲਿਆਏਗੀ। ਔਰ ਜਾਂਦੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? Well, International Women's Day is a point of pride for me because I'm inspired by my wife and 2 young girls, Nanki and Kirapa, and my mom who raised me as well. They've always had my back, and my message to all the women that are listening to the show, we have your back। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਸਾਡੇ ਲਈ, ਸਾਡੇ ਮੁਲਕ ਲਈ, ਸਾਡੀ community ਲਈ ਬਹੁਤ ਕੁਝ ਕਰ ਰਹੇ ਹਾਂ, and this is a great opportunity to highlight the incredible women in our life। So thank you। Thank you so much for joining us and sharing all that information with us। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਧੰਨਵਾਦ ਜੀ। Thank you। ਸੋ ਹੈਡਲਾਈਨ ਕੈਨੇਡਾ ਵਿੱਚ ਐਸੀ ਸਾਡੀ ਅੱਜ ਦੀ ਖਾਸ ਗੱਲਬਾਤ ਕੈਨੇਡਾ ਦੇ ਮਿਨਿਸਟਰ ਆਫ ਇਨੋਵੇਸ਼ਨ, ਸਾਇੰਸ ਐਂਡ ਇਕਨੋਮਿਕ ਡਿਵੈਲਪਮੈਂਟ ਆਨਰੇਬਲ ਨਵਦੀਪ ਬੈਂਸ ਦੇ ਨਾਲ। ਜੇ ਤੁਸੀਂ ਆਪਣਾ ਕੋਈ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫਤੇ ਇੱਕ ਨਵੇਂ ਮਹਿਮਾਨ ਦੇ ਨਾਲ ਤੇ ਨਵੇਂ ਮੁੱਦੇ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।